खत्म हो गया है ना आपका भाई, खत्म हो गया ये किसे बड़ी की थी इन्हें पहलिया लाया थे पहलिया जे बाकी गल नहीं बनी। भाई जी एक थानू दसते हैं भी जो गरीब बंद झोना बहुत नुकसान हो गया वो बारे थोड़ा दें इंटरव्यू जेडे असं पहले वीडियो बना के पाई सी वो दिखाया भी ये झोना होगा ज नहीं होंगे थोड़ा अगे दिखाते हैं कि नुकसान हो गया जिमी का पम्मे खत्म हो गया है ना बड़ा यार आसान हो गया मैंने तो मुश्किल उठेगा चाहना है ना अच्छा कंडे तो नहीं गए बिच बाई रे उत्थे खड़े बाई रे कोल जांदा पुछदा की कारण है झोना अपना हो सकता है कि नहीं हो सकता चलदे हुण बाई रे अगे खड़े आ उहनां नाल तुहानूं मिलाउंदे जिन्हां जिमीदारां दा झोना कंडे ही बहुत इत्थे की है कंडे भी हो सकते हैं ना पानी यार गोडे गोडे जिदा पानी होया खड़ा चल थोड़ी जगह चल की हाल है पम्मे तेरा झोने का मन लगता बहुत नुकसान हो गया थोड़ा उची बोल मन लगता खत्म हो गया है बाई खत्म हो गया जे किसी बाई को पनीरी खड़ी है ना सानू कमेंट च दसा जरूर अपना ना 8-10 किले थां होगा इत्थे अच्छा ते इन्हें कोई अपने की कोई सरकार दे सकती कि नहीं कोई सहूलत अपन की देगी हां सरकार की अपने वर्गे भरा ही बस एहो ही किसी को पनीरी हैगी बस एहो ही दे दे देने इतना ही बहुत ते पानी का कोई निकाल हैगा अगे निकल पानी का नहीं ना हैगा जी कोई निकाल नहीं पानी का हैगा ना तो सारा खराब हो गया पत्थर वर सारे ते अपने को पनीरी हो रही है पनीरी बात ही खत्म हो गया सारा काम ओदा आस नहीं हैगी जी भाई पहला जमीन आ गया जेड़ा ओदा खराब हो गया काम सारा ठीक है सारे थां ला ले अच्छा भाई किसी को पनीरी हो जरूर दसा जी है 15-20 किले थां है इतने जो खत्म हो चुका जी थोड़ा पहले वीडियो दसा ही पानी बहुत खड़ा ही इन्हें हूँ तो घट गया मन लगता थोड़ा जहाँ है फिर भी अभी मेहनत करते भी 10 दिन तक पानी क्योंकि झोना अपना खत्म हो गया यार झोना नहीं हो सकता हूं तुम पनीरी तो करो पनीरी एक बाई ने पाया ही यूट्यूब से तलवंडी रोड खड़ी है कि 1,000 रुपये मरला दिता तो मिल जाए तो वधिया गल ही उतो भाई वेखो इतने घटो घट 2 फुट पानी होगा 2 ज़्यादा दो फुट है 2 फुट लगभग ये भाई रस्ते के उपर खड़े असं ये करके जोड़ा थले ना थले बहुत डूंगा जिंद खेत ने जीरी खड़ी आ झोना पम्मा खत्म है भाई झोना जमा खत्म करता रब ने रब तो अगे कोई जोर नहीं तेरा पम्मा इतने किन्ना ही था बाई रहा उन्होंने किन्ना किन्ने दिन हो गया लाए झोने हो गया मतलब महीना हो गया महीना महीने लगभग हो गया
ਬਾਈ ਰਿਆਉਂਦਾ ਜਿੰਨਾ ਦਾ ਨੁਕਸਾਨ ਹੋ ਜਾਂਦਾ ਮਲਾਉਂਦੇ ਤੁਹਾਨੂੰ ਕੋਈ ਨੀ ਘੱਟ ਕਰਦਾ ਅਗਲਾ ਮੇਰੇ ਸੁੱਕਾ ਰਹੇ ਬਸ ਅਗਲੇ ਦਾ ਭਾਵੇਂ ਡੁੱਬ ਜਾ ਸਰਕਾਰ ਨੇ ਤਾਂ ਆਪਾਂ ਨੂੰ ਕੀ ਦੇਣਾ ਸਰਕਾਰ ਹੁਣ ਬਾਈ ਖਤਮ ਹੋ ਗਿਆ ਬਿਲਕੁਲ ਜਮਾ ਇਹਦੇ ਪੱਲੇ ਕੋਈ ਨੀ ਰਹਿ ਗਿਆ ਲਵਾਈ ਵੀ ਗਈ ਤੇ ਦੁਬਾਰਾ ਖੇਚਲ ਵੀ ਕਰਨੀ ਪੈਣੀ ਪਨੀਰੀ ਵੀ ਮਿਲਣੀ ਹੈ ਕਿ ਨਹੀਂ ਕੋਸ਼ਿਸ਼ ਤਾਂ ਬੜੀ ਕੀਤੀ ਇਹਨੇ ਵੀ ਪਹਿਲੀਆਂ ਲਾਇਆ ਤੇਗਾ ਪਹਿਲੀਆਂ ਚ ਬਾਕੀ ਉਹ ਗੱਲ ਨੀ ਬਣੀ ਜਮਾ ਖਤਮ ਹੋ ਗਿਆ ਚਲੋ ਵੇਖ ਅੱਗੇ ਪਤਾ ਨੀ ਮੈਂ ਜਿਹੜਾ ਕਦੇ ਦਰਾਇਆ ਨੀ ਮੈਂ ਤੁਹਾਡੇ ਨਾਲ ਤੁਰਿਆ ਫਿਰਦਾ ਤੁਸੀਂ ਤਾਂ ਰੋਜ਼ ਆਉਣ ਵਾਲੇ ਬੰਦੇ ਕਿਹੜਾ ਲਾਇਆ ਝੋਨਾ ਇਹ 14 ਚ ਤਾਂ ਲਾਗ ਵੇਖ ਲੈਂਦੇ ਉਹ ਪਹਿਲੀ ਉਹਦਾ ਵੈਸੇ ਨਾ ਜ਼ਿਆਦਾ ਕੱਟ ਕਰ ਜਾਂਦਾ ਉਹੀ ਗੱਲ ਕਿਸਾਨ ਦਾ ਪਹਿਲਾਂ ਕਰਜ਼ੇ ਥੱਲੇ ਆਇਆ ਪੈਦਾ ਉੱਤੋਂ ਰੱਬ ਨੇ ਮਾਰਤਾ ਹੈ ਉਹੀ ਹੋਰ ਕੀ ਆ ਅੱਠ ਅੱਠ ਦਸ ਕਿੱਲੇ ਤੁਹਾਡਾ ਆਪਦਾ ਆਪਦਾ ਹੀ ਹੋ ਗਿਆ ਖਰਾਬ ਵੀਰੇ ਮੈਂ ਜਿਵੇਂ ਕਿਸਾਨਾਂ ਇਹਨਾਂ ਪੁੱਛਿਆ ਸੀ ਜਿਮੀਦਾਰਾਂ ਜਿਹਨਾਂ ਦੇ ਝੋਨਾ ਉਹ ਮੈਂ ਕਿਹਾ ਦੱਸੋ ਵੀ ਕਿੰਨਾ ਕੁ ਨੁਕਸਾਨ ਆਵੇ ਉਹਨਾਂ ਨੂੰ ਗੱਲ ਹੀ ਨਹੀਂ ਆਈ ਵਿਚਾਰੇ ਮੁੜ ਗਿਆ ਪਿੱਛੇ ਨੂੰ ਕੀ ਕੀਤਾ ਜਾਵੇ ਰੱਬ ਦੇ ਅੱਗੇ ਕੋਈ ਜ਼ੋਰ ਨਹੀਂ ਗਾ ਇਹ ਯਾਰ ਨਾ ਚੱਕਰ ਉਹ ਨੀ ਗਾ ਇਹ ਹਾਲ ਜਿਹਨਾਂ ਦੇ ਪਾਣੀ ਦਬਾਅ ਚੜ ਗਿਆ ਜਿਹੜਾ ਪਿੱਛੋਂ ਗੰਦਾ ਪਾਣੀ ਨੀ ਆਇਆ ਉੱਤੇ ਉਹਦਾ ਦਬਾਅ ਚੜ ਗਿਆ ਨਹੀਂ ਤੇ ਝੋਨਾ ਨੂੰ ਮਰਨਾ ਨਹੀਂ ਝੋਨਾ ਨਿਕਲ ਜਾਣਾ ਸੀ ਇਹ ਨਹੀਂ ਤੇਰਾ ਨੀ ਤੇ ਉਹ ਗੱਲ ਨੀ ਬਣਨੀ ਚੁੱਪ ਕਰਕੇ ਦੁਬਾਰਾ ਲਾ ਦਿਆ ਜੀ ਪਨੀਰੀ ਪੁੰਜ ਪੁੱਛ ਕੇ ਜਦੋਂ ਇਹਦਾ ਪਾਣੀ ਦਾ ਕਰੋ ਹੱਲ ਪਾਣੀ ਨਿਕਲ ਜਾ ਤੇ ਫਿਰ ਤਾਂ ਝੋਨਾ ਦੁਬਾਰਾ ਲੱਗਣ ਦੀ ਸੰਭਾਵਨਾ ਹੈਗੀ ਹੈ ਬਾਈ ਜਾ ਰਹੇ ਨੇ ਦੁਖੀ ਬਹੁਤ ਨੇ ਕੀ ਕੀਤਾ ਜਾਵੇ ਇਹਨਾਂ ਦਾ ਇੰਨਾ ਰੱਬ ਨੇ ਮਾੜਾ ਕੀਤਾ ਉਹ ਬੜੀ ਬੜੀ ਇਹ ਪੈ ਬੰਦ ਬੰਦ ਹੈ ਖੁੱਲੀ ਹੋਈ ਹੈ ਖੋਲਣੀ ਹੈ ਜੇ ਨਹੀਂ ਖੋਲਣੀ ਤੇ ਫਿਰ ਆਪਾਂ ਨੂੰ ਆਉਣ ਦੇ ਇੱਥੇ ਫਾਇਦਾ ਹੀ ਨਹੀਂ ਸੀ ਆਹੋ ਜੇ ਖੋਲ ਦੋ ਇਹ ਪਾਣੀ ਬਾਈ ਉਧਰੋਂ ਇੱਧਰ ਨੂੰ ਕੱਢਣਾ ਕਹਿੰਦੇ ਨੇ ਚੱਲ ਕੋਈ ਜਿੰਨਾ ਵੀ ਹੋਇਆ ਉਹਨਾਂ ਨਿਕਲ ਜੂਗਾ ਇੱਧਰ ਨੂੰ ਇਹ ਖੁੱਲ ਗਈ ਤੇ ਚੱਲ ਹੋ ਸਕਦਾ ਝੋਨਾ ਨਿਕਲ ਹੀ ਆਇਆ ਕੋਈ ਉਹ ਤਾਂ ਮਾੜਾ ਮੋਟਾ ਹੋ ਜਾਇਆ ਮਤਲਬ ਤੇਰਾ ਵੀ ਕੋਈ ਝੋਨਾ ਵਿੱਚ ਆਇਆ ਪਿਆ ਪਾਣੀ ਦੇ ਤੇ ਝੋਨਾ ਕੋਈ ਨਿਕਲਿਆ ਬਾਹਰ ਕੇ ਖਤਮ ਹੋ ਗਿਆ ਇਹਦਾ ਬਾਈ ਗਰੀਬ ਦਾ ਵੀ ਹੈਗਾ ਇਹ ਕਿੰਨਾ ਹਿਸਾਬ ਤੇਰਾ ਅੱਛਾ ਠੀਕ ਤੇਰੇ ਪਿੰਡ ਦਾ ਹੈਨਾ ਤੇਰੇ ਪਿੰਡ ਦਾ ਮੱਲਾ ਤੇਰਾ ਆਪਣਾ ਸੀ ਕਿ ਠੇਕੇ ਤੇ ਲਿਆ ਸੀ ਤੂੰ ਠੇਕੇ ਤੇ ਲਿਆ ਸੀ ਕਿੰਨਾ ਥਾਂ ਸੀ ਬਾਈ ਇਹਦਾ 7 ਕਿੱਲੇ ਠੇਕੇ ਤੇ ਲਿਆ ਸੀ 7 ਕਿੱਲੇ ਇਹਦਾ ਖਤਮ ਹੋ ਗਿਆ ਇਹਦਾ ਵੀ
ਜਾਣੀ ਕਿ ਇੱਥੇ 25-30 ਕਿੱਲੇ ਥਾਂ ਹੈ ਜਿਹੜਾ ਖਤਮ ਹੋ ਚੁੱਕਾ ਹੈ। 10 ਕਿੱਲੇ ਤਾਂ ਤੁਹਾਡਾ ਹੀ ਹੈ, 25-30 ਕਿੱਲੇ ਇਹਨਾਂ ਦਾ ਹੈਗਾ, 40-45 ਕਿੱਲੇ ਹੋ ਸਕਦਾ ਕਿ ਇੰਨਾ ਖਤਮ ਹੋ ਚੁੱਕਾ ਹੈ। ਅਤੇ ਉਹ ਠੇਕੇ ਹੁਣ ਕੀ ਕਵੇਗਾ, ਹੈਂ ਠੇਕੇ ਨੂੰ ਕੀ ਮੰਗੇ ਵੀ ਕੋਈ ਪੈਸੇ ਘੱਟ ਕਰੂਗਾ ਕਿ ਨਹੀਂ? ਉਹਨੇ ਦੇ ਦਿਆ ਪਹਿਲੇ, ਦੇ ਦਿਆ ਠੇਕਾ, ਕੀ ਰੇਟ ਲਈ ਠੇਕੇ ਦੇ? 56,000 ਰੁਪਈਏ ਨੇ ਠੇਕੇ 'ਤੇ ਲਈ ਆ, ਅਤੇ 8-10 ਕਿੱਲੇ ਦਾ ਖਤਮ ਹੀ ਹੋ ਗਿਆ। ਹੁਣ ਦੁਬਾਰਾ ਕੀ ਪਤਾ ਪਨੀਰੀ ਵੀ ਮਿਲੂਗੀ ਕਿ ਨਹੀਂ, ਪਨੀਰੀ ਮਿਲ ਜਾਏਗੀ ਮਿਲੂਗੀ, ਪਰ ਇੱਧਰ ਫਰੀਦਕੋਟ ਰੋਡ 'ਤੇ ਇਹ ਤਾਂ ਬਾਈ, ਇੱਧਰ ਕਿਸੇ ਕੋਲ ਪਨੀਰੀ ਹੋਵੇ ਤਾਂ ਜ਼ਰੂਰ ਦੱਸਿਆ ਜੀ, ਆਪਾਂ ਪੈਸੇ ਦੇ ਦਿਆਂਗੇ, ਇਹਨਾਂ ਦਾ ਵਿਚਾਰਾਂ ਦਾ ਕੋਈ ਹੱਲ ਹੋ ਜਾਊਗਾ। ਉਧਰੋਂ ਨਿਕਲੇ ਗਿਆ, ਨਿਕਲਿਆ ਵੀ ਸਰੀਆ ਵੜ ਗਿਆ।